हाँ जी, अज आप बनाउण लगे रैमडी कोल्ड लई आपां नूं जिवें सियालां च रेशा वगैरह हुंदा ही बेसिकली ये दुध पा के बेसन का प्रशाद आई तो तुहानूं प्रशाद नहीं ये पतला जिहा रखना ही तुहानूं दसदे आ भी किद्दां बनाउणा। इहदे लई आपां नूं की चाहीदा, आपां दुध दा लिया कप ते इधर चीनी लई आ ते आ बेसन की कौली लई छोटी ते इधर आह अद्धी कड़छी आपां देसी घे दी लई आ। ते पहला आपां बेसन भुन लेना ही घे च। आपां घे गरम करदे हां हुण। ये आई नहीं प्रशाद वांगू नहीं बनाउणा, बहुत पतला रखना वा ते तुसीं दिन च 2-3 बार लो ते 2-3 बारी बना लो ही, मतलब एक दिन 2 दिन तुहानूं जिवें सियालां च रेशा वगैरह खंघ हो जाती है उहदे च बहुत हैल्पफुल है ये रेमडी ते तां करके आपां बनाउण लगे। सियालां च वैसे भी ये खांदे रहना चाहिदा है ते उहदे नाल बहुत फायदा हुंदा। कुछ नहीं 3-4 चीज़ां दा भी बनदी है बेसिकली। हाँ जी, इधर अपना घे आपां गरम करदे ते घे दे विच पहलां आपां बेसन भुनांगे। छोटी कौली लैनी आपां बेसन दी ते इहनूं आपां चंगी तरह भुन लेना। ये सुक्का जिहा नहीं रखना ज़्यादा, मतलब घे दी तरौत जी होवे। आपां इहनूं मीडियम ते कीता ही गैस नूं ते ਉਹਦੇ ਤੇ ਭੁੰਨਦੇ ਆਂ ਹੌਲੀ ਹੌਲੀ। ਇੱਕਦਮ ਤੇਜ਼ ਤੇ ਮੱਚ ਜਾਂਦਾ ਕਈ ਵਾਰ ਬੇਸਣ ਇੱਕਦਮ, ਫਿਰ ਉਹਦਾ ਟੇਸਟ ਨਹੀਂ ਵਧੀਆ ਆਉਂਦਾ। ਮਿੱਠਾ ਤੁਸੀਂ ਘੱਟ ਵੱਧ ਪਾ ਸਕਦੇ ਹੋ ਆਪਣੇ ਮੁਤਾਬਕ ਜਿੱਦਾਂ ਤੁਹਾਨੂੰ ਲਾਈਕ ਕਰਦੇ। ਵੈਲਕਮ ਹੈ ਤੁਹਾਡਾ ਸਾਡੇ ਚੈਨਲ ਹੈਪੀ ਪੰਜਾਬੀ ਗਾਇ ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਹੌਲੀ ਹੌਲੀ ਭੁੰਨਦੇ ਆਂ ਤੇ ਸਰਦੀਆਂ ਵਿੱਚ ਇਹ ਖਾਸ ਕਰਕੇ ਤੁਹਾਨੂੰ ਰੇਸ਼ਾ ਜ਼ੁਕਾਮ ਵਗੈਰਾ ਇਹ ਬਹੁਤ ਫਾਇਦੇਮੰਦ ਆ। ਇਹ ਬਣਾ ਕੇ ਬੱਚੇ ਵੀ ਖਾ ਸਕਦੇ ਆ। ਇਹਦੇ ਵਿੱਚ ਕੋਈ ਖਾਸ ਨਹੀਂ, ਆਪਾਂ ਵੀ ਖਾ ਸਕਦੇ ਆ, ਵੱਡੇ ਜਿਹੜੀ ਮਰਜ਼ੀ ਏਜ ਦੇ ਖਾਓ ਤੇ ਕਾਫੀ ਹੈਲਪਫੁਲ ਹੁੰਦਾ ਹੀ ਇਹ ਆਪਾਂ ਨੂੰ। ਤੁਸੀਂ ਦੇਖ ਸਕਦੇ ਹੋ ਇਦਾਂ ਦਾ ਰੱਖਣਾ ਇਹਨੂੰ, ਜ਼ਿਆਦਾ ਉਹ ਡਰਾਈ ਜਿਹਾ ਨਹੀਂ ਮਤਲਬ ਕਰਨਾ। बिल्कुल सिम ते भुन रहे हैं बेसन। दुध आप ठंडा ही लिया फ्रिज चों, इदां गर्म नहीं किया हैगा। बेसन नूं आपां हौली हौली भुन लैंदे हां। हाँ जी, तुसीं देख सकते हो ये हुण स्मैल भी वैसे आउण लग पई, इहदा कलर भी चेंज हो गया बाई बेसन का। ਇਹਨੂੰ ਆਪਾਂ ਮੀਡੀਅਮ ਤੇ ਹੀ ਭੁੰਨਿਆ ਵਾ। ਬਸ ਇਹ ਚ ਹੁਣ ਆਪਾਂ ਚੀਨੀ ਪਾ ਦਿੰਨੇ। ਜਿੰਨਾ ਆਪਾਂ ਬੇਸਨ ਲਿਆ ਚੀਨੀ ਉਨੀ ਹੀ ਚੀਨੀ ਦੀ ਕੌਲੀ ਲਈ ਹੈ ਛੋਟੀ। ਚੀਨੀ ਰਲਾ ਲੈਣੇ ਪਹਿਲਾਂ। ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਵੀ ਚੇਂਜ ਹੋ ਗਿਆ, ਵੈਸੇ ਤਾਂ ਇਹਦਾ ਸਮੈਲ ਵੀ ਆ ਰਹੀ ਹੈ ਅਰੋਮਾ ਜਿਹਾ। ਕਈਆਂ ਨੂੰ ਤਾਂ ਪਤਾ ਹੀ ਹੋਣਾ ਇਹ ਰੈਸਪੀ ਵੀ ਆਪਾਂ ਜ਼ੁਕਾਮ ਵਗੈਰਾ ਤੋਂ ਲੈਣੇ ਆ, ਪਰ ਜਿਨ੍ਹਾਂ ਨੂੰ ਨਹੀਂ ਪਤਾ ਹੀ ਉਹ ਵੀ ਇਦਾਂ ਬਣਾ ਕੇ ਦੇਖਣ ਜ਼ਰੂਰ। ਤੇ ਹੁਣ ਆਪਾਂ ਇਹ ਚ ਦੁੱਧ ਪਾ ਦੇਣਾ। ਦੁੱਧ ਜ਼ਿਆਦਾ ਤਾਂ ਆਪਾਂ ਨੇ ਵੀ ਇਹਨੂੰ ਪਤਲਾ ਜਿਹਾ ਰੱਖਣਾ ਹੀ, ਗੋਈ ਜੀ ਵਾਂਗੂ, ਗਾੜਾ ਨਹੀਂ ਕਰਨਾ। ਥੋੜਾ ਥੋੜਾ ਕਰਕੇ ਆਪਾਂ ਦੁੱਧ ਪਾਵਾਂਗੇ। ਇਹਨੂੰ ਸਿਮ ਤੇ ਰੱਖ ਕੇ ਹੀ ਕੜੀ ਜੇ ਜਾਣ ਦੇਣਾ ਦੁੱਧ ਨੂੰ। ਦੁੱਧ ਹੋਰ ਪਾ ਲੈਣਾ ਵੇ ਥੋੜਾ ਥੋੜਾ ਕਰਕੇ। ਤੁਸੀਂ ਦੇਖ ਸਕਦੇ ਹੋ
ਕੁਛ ਨਹੀਂ ਆਪਾਂ ਇਹ 'ਚ ਪਾਉਣਾ ਹੈ। ਜੇ ਤੁਸੀਂ ਕੋਈ ਡਰਾਈ ਫਰੂਟ ਲਾਈਕ ਕਰਦੇ ਹੋ ਤਾਂ ਪਾ ਲਿਓ, ਪਰ ਵੈਸੇ ਹੀ ਇਦਾਂ ਹੀ ਬਣਾਈ ਜਾਂਦੀ ਹੈ ਤੇ ਇਦਾਂ ਹੀ ਖਾ ਹੋ ਜਾਂਦੀ ਹੈ। ਤੁਹਾਨੂੰ ਕੋਈ ਵੀ ਸਿਆਲਾਂ 'ਚ ਗਰਮੀ 'ਚ ਰੇਸ਼ਾ ਜ਼ੁਕਾਮ ਆਏ ਤੇ ਆਪਾਂ ਦੁੱਧ ਹੋਰ ਪਾ ਲੈਂਦੇ ਹਾਂ। ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਵਾਲਾ ਦਵਾ ਕੇ ਫਿਰ ਇਹਨੂੰ ਸਿਮ ਤੇ ਕਰ ਦੇਣਾ, ਇਹਨੂੰ ਕੜੀ ਜਾਣ ਦੇਣਾ ਹੈ। 15 ਮਿੰਟ ਲੱਗਦੇ ਆ ਮੋਸਟਲੀ ਇਹਨੂੰ, ਤੁਸੀਂ ਦੇਖ ਸਕਦੇ ਹੋ। ਦੁੱਧ ਆਪਾਂ ਹੋਰ ਪਾ ਲੈਂਦੇ ਹਾਂ। ਆ ਵੱਡਾ ਕੱਪ ਲਿਆ ਸੀਗਾ ਦੁੱਧ ਦਾ, ਸਾਰਾ ਪਾਤਾ ਤੇ ਹੁਣ ਆਪਾਂ ਇਹਨੂੰ ਇਹ ਇੱਕ ਵਾਰ ਵਾਲਾ ਦਵਾ ਕੇ ਫਿਰ ਇਹਨੂੰ ਆਪਾਂ ਸਿਮ ਤੇ ਰੱਖ ਲਿਆ 10-15 ਮਿੰਟ ਹੀ। ਦੇਖ ਸਕਦੇ ਆ ਬਿਲਕੁਲ ਪਤਲਾ ਜਿਹਾ ਜਿਵੇਂ ਹੁੰਦਾ ਹੈ ਘੋਲ ਜਿਹਾ, ਇਦਾਂ ਰੱਖਣਾ ਵਾ, ਗਾੜਾ ਨਹੀਂ ਕਰਨਾ ਬਿਲਕੁਲ ਹੀ। ਬਹੁਤ ਫਾਇਦੇਮੰਦ ਆ ਇਹ, ਜੇ ਤੁਹਾਨੂੰ ਸਿਆਲਾਂ 'ਚ ਰੇਸ਼ਾ ਜ਼ੁਕਾਮ ਨਜ਼ਲਾ ਵਗੈਰਾ ਕੁਛ ਵੀ ਆ, ਉਹਦੇ ਲਈ ਇਦਾਂ ਜ਼ਰੂਰ ਟਰਾਈ ਕਰਕੇ ਦੇਖਿਓ। ਲਾਪਸੀ ਜੀ ਵਾਂਗੂ ਆਪਾਂ ਬਣਾਉਣਾ ਹੈ ਬੇਸਨ ਦੇ। ਪਾਣੀ ਨਹੀਂ ਪਾਉਣਾ ਬਿਲਕੁਲ, ਇਹ 'ਚ ਹੀ ਪਾਣੀ ਨਹੀਂ ਯੂਜ਼ ਕਰਨਾ, ਸਿਰਫ ਦੁੱਧ ਤੇ ਬੇਸਨ, ਚੀਨੀ, 3 ਚੀਜ਼ਾਂ ਯੂਜ਼ ਕੀਤੀਆਂ ਆਪਾਂ। ਤੇ ਇਹਨੂੰ ਉਬਾਲਾ ਆ ਜਾਣ ਦਿੰਨੇ, ਫਿਰ ਆਪਾਂ ਇਹਨੂੰ ਸਿਮ ਤੇ ਕਰ ਦਾਂਗੇ। ਹਾਂਜੀ ਤੁਸੀਂ ਦੇਖ ਸਕਦੇ ਹੋ ਦੁੱਧ ਨੂੰ ਆਲਮੋਸਟ ਉਬਾਲੀ ਆ ਚੁੱਕੀ ਹੈ। ਤੇ ਆਪਾਂ ਇਹਨੂੰ ਹੁਣ ਸਿਮ ਤੇ ਕਰ ਦਾਂਗੇ ਤੇ ਇਹਨੂੰ 10 ਮਿੰਟ ਆਪਾਂ ਰੱਖਾਂਗੇ, ਫਿਰ ਤੁਹਾਨੂੰ ਦਿਖਾਉਣੇ ਆ ਇਹਦੀ ਲੁੱਕ ਕਿਦਾਂ ਦੀ ਲੱਗਦੀ ਹੈ। ਤੇ ਦੇਖ ਸਕਦੇ ਹੁਣ ਇਦਾਂ ਦਾ ਲੱਗਦਾ, ਦੁੱਧ ਨੂੰ ਉਬਾਲ ਆ ਰਿਹਾ। ਆਪਾਂ ਫੁੱਲ ਫੈਟ ਮਿਲਕ ਹੀ ਪਾਇਆ ਇਹ 'ਚ। ਹਾਂਜੀ ਆਲਮੋਸਟ ਆਪਾਂ ਨੂੰ 10 ਮਿੰਟ ਹੋ ਗਏ ਤੇ ਹੁਣ ਬਣ ਕੇ ਤਿਆਰ ਆ ਆਪਣੀ ਜਿਹੜੀ ਲਾਪਸੀ ਸੀ। ਇਹ ਤੁਸੀਂ ਦਿਨ 'ਚ 2-3 ਵਾਰ ਖਾ ਸਕਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਗਾੜਾ ਹੋ ਗਿਆ ਇਹ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਜੇ ਇਹਨੂੰ ਆਪਾਂ ਇਹ 'ਚ ਪਾ ਲੈਣੇ, ਤੁਸੀਂ ਬਸ ਥੋੜੀ ਜਿਹੀ ਕੁਆਂਟੀਟੀ 'ਚ ਲੈਣਾ ਹੀ ਇਹ, ਜ਼ਿਆਦਾ ਨਹੀਂ। ਤੇ ਇਹਦੇ ਨਾਲ ਤੁਹਾਨੂੰ ਬਹੁਤ ਆਰਾਮ ਮਿਲਦਾ ਹੈ ਰੇਸ਼ੇ ਵਗੈਰਾ ਨੂੰ। ਤੁਸੀਂ ਕੁਝ ਵੀ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਆ। ਆਪਾਂ ਥੋੜਾ ਜਿਹਾ ਪਿਸਤਾ ਕੱਟ ਕੇ ਪਾਇਆ, ਇਹਨਾਂ ਲੁੱਕ ਵੀ ਵਧੀਆ ਲੱਗਦੀ ਆ, ਟੇਸਟੀ ਲੱਗਦਾ। ਤੇ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ ਤੇ ਸਾਨੂੰ ਆਪਣੇ ਕਮੈਂਟ ਦੱਸਿਓ ਤੁਹਾਨੂੰ ਕਿਵੇਂ ਲੱਗਾ। ਸਾਡੇ ਚੈਨਲ ਦਾ ਨਾਮ ਹੈਗਾ ਹੀ ਹੈਪੀ ਪੰਜਾਬੀ ਗਾਇਸ। ਸਾਡੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਥੈਂਕ ਯੂ ਫॉर ਵਾਚਿੰਗ ਅਸ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।